अस्सलाम वालेकुम एवरीबॉडी, की हाल चाल? ठीक ठाक हो सारे? ते सारे नालों पहले तुहानू ईद मुबारक। चंद नज़र आ गया कल। अच्छा, पहली बारी होया इदा भी, यानी कि 21 रोज़ां ती चंद नज़र आ गया, लेकिन पिछले 1450 साल तो इदा कोई यानी कि मौजज़ा नहीं होया जिहड़ा इस वारी हो गया। तो कल राती चंद नज़र आया सी, हुण ईद पढ़न जाने टाइम नहीं, इसलिए अज पट्ठे पुट्ठे लियांदे सी। तो कोई 8 का टाइम हो गया, 8:30 बजे ईद है, क्योंकि पिंडां दे विच अक्सर लेट ही ईद हुंदी आ, क्योंकि सुबह सारे ने काम कुम करना होंदा। तो अज मैं पट्ठे पाते सी टाइम नाल ही, तो हुण चलदे चल के नहा नू के ना तुसीं हसो एक जस्ट शुगर लगा, कोई ईद ऊद नहीं। कभी हो सकया इहदा, कभी हो सकया भी ईद हो जाए भी 21 रोज़ां ते अज 21वां रोज़ा। खैर, कौन कौन रोज़े रख रहा? सारे रोज़े रख रहा कि नहीं रख रहा, लाजमी दस्यो कमेंट। मैं भी अलहमदुल्ला सारे रखे, बला हद 3 छड़े बिचों। कोई नहीं, इंशाल्लाह रख लांगे, क्योंकि हफ्ते दे विच या 10 दिनों दे विच एक दिन इदां दा हुंदा जिदन काम ज़्यादा करना पैंदा, लाइक वंडा बनाउणा होवे, सफाई सफुई। सफाई लई तो मैं वैसे बंदे मजदूर बुला लैंदा हुंदा, लेकिन कभी वह नहीं भी वेला हुंदा, उहदा आपदा भी काम हुंदा, फिर मैनूं आप नूं करनी पैंदी। इसे लई फिर उदन मैं रोज़ा छड़ लैंदा, फिर आप रोज़ा तो बाद इंशाल्लाह रख लाँगे, आप नहीं मैं रख लाँगा। तो अज पानी लगना सी असल दे विच, तां करके ना पट्ठे कल शामी लियांदे सी, ते उही पाए आ। बकरियां नूं फिलहाल वंडा पाया, इस टाइम इन्हां नूं वंडा पाईदा, क्योंकि हुण तकरीबन ना 5-7 दिन हो गए वंडा शुरू कर दिता। आखिरी जिहड़े 3 महीने हुंदे ना, वो इन्हां नूं थोड़ा हैवी वंडा पाईदा, थोड़ा ज़्यादा वंडा, विच मिनरल भी पा देईदे, यानी कि स्ट्रोंग जहा करके कराई करीदा, फिर तेल छेल इन्हों देता ताकि इन्हों चमक आ जाए कोई थोड़ी बहुत, तो भरे आन, यानी कि ना मास भर जान, क्योंकि फिर ज़ाहरी गल आ खूबसूरत बनाना होंदा ना, तो खूबसूरत चीज़ ही विकदी आ कुरबानी पर। तो ये वजह सी अज पट्ठे छेती पा दिते, कोई ईद ऊद नहीं गई, एवें शुगर लगा सीगा। तो अज का भी लोग आप सफाई करन लगा, असल दे विच मैं वैसे मेरा अज का भी रोज़ा ही आ, लेकिन सफाई थोड़ी जी करांगा अज भी, एडी ज़्यादा नहीं करनी, क्योंकि बच्चों वाली साइड की करने वाली हुई पई आ। तो आह वाली सफाई है जी, होने वाली जी इधरली साइड तो काफ़ी ज़्यादा वा, देखांगा जे तो मेरा हौसला पिया बरहाल, हूँ तो मेरा फुल मूड है भी यानी कि ना सफाई कर देनी। बच्चों वाली साइड की तो मैं कर लाँगा, तो बकरियों वाली साइड पर भी काफ़ी यानी कि ना गंद पिया होया। तो आखो ना, यानी कि इन्हों हूँ सालम पट्ठे पाना ना, मैं जदों के रोज़े शुरू हुए कुतर के नहीं पाई दे, अज कुतर के पाए आ, तो सालम क्योंकि कल शामी लिया सुबह टाइम काफ़ी सी, तो फिर मैं क्या चलो अज कुतर के पा लें। तो जड़ा ना इधर सफाई ता करने वाली हुई, क्योंकि सालम पट्ठे कोई जो पैरों थले आ जाते फिर नहीं खादियाँ, इसलिए यस। तो आ मुर्गियाँ इधर देखो कट्ठिया होकर बैठिया, 4 मुर्गियाँ आ बैठिया, एक पता नहीं कितने, इन्होंने ना धरना मल्या होया। तो ये ना खुडे जड़े इतने बने ना असं आंडिया, आ वेख ना आ मुर्गियाँ, तो आच ना खुडे बनाए हुए असी निके निके ईटा के, जो तुम दिसद ही है, बरहाल फोकस नहीं हो रहा क्योंकि अगर जाली है ना। तो ये खुडे असी बनाए हुए बच्चे मुर्गी बह के ना आंडा दे दी, क्योंकि उदा ज नहीं सी ना पहले खुडे, तो ये असी छड़ी दी तो बहर कोई कितने दे दी, कोई कितने दे दी सी आंडे, यानी कि कट्ठे करने पेंदे सी, कोई कां भन जाते, कोई कुत्ता खा जाता सीगा, तो इदा का कोई सीन बनता सी अक्सर। तो इदा भी हो, फुरलियां दे विच आंडे पए हुंदे सी बहर, उत्थे उदा ही यानी कि ना आ वाड़ा ना, तो इतने सेंटर च बह के उन्हें आंडा देता। तो इदा का होया किसी ने, यानी कि वह कंध आ, हूँ कंध उत्ते बैठे आ जी नहीं छोटी बनी, ये उत्ते बैठिया बैठिया आंडा दे दिंदियां, थले डे के टुट जाता सी, जे टुटदा नहीं सी तो बच्चों के पैरों थले आ के वह यानी कि ज़ाया हो जाता सी। फिर असी आ बनाया इन्हां दे खुडे, तो यह जिन्हें मुर्गियों ने धरना मल्या ये वढ़ के बैठिया रहिंदियां सी, तो उन्होंने आंडा देने लई फिर नहीं सी जगह लभदी, फिर वह बहर कितने इधर घूम इधर घूम इधर घूम, फिर इसलिए असी ना इन्हों बाहर ही कढ दिता, इन्हों खुडे ताड़िया सीगा, और छोटे खुडे दे विच छोटे खुडे वाली मुर्गियां सी इधर लिया दियां, इन्हों नूं उत्थे ताड़िया सीगा ताकि रात उत्थे नंघाउण, सुबह जिद्दां ही होई इन्हों बाहर कढ के खुडे दा मूँह लाता, तो हुण इत्थे आपे बैठिया रहणगियां ना, इदा जदों इदा 3-4 दिन इन्हों घुरना ना लभा बहन, आपे इन्हां ने धरना छड़ देना, फिर दोबारा आंडे देने लग पैना। तो हुण तो खाली है खुराक खाने ते ही आ, खुराक भी खैर एड्डी असी नहीं पाई दी, थोड़े बहुत दाने पाई दे आ, इत्थे तुर फिर के बकरियां दे विच कोई दाना दूना जिहड़ा थले डिगा हुंदा जां कोई कीड़ा शीड़ा कोई मेंगना परोल परूल के विचों लभ के आपदा गुजारा मुजारा कर लैंदी आ। तो हुण गल्लां घट कम ज़्यादा, सफाई कर दें ताकि धुप ज़्यादा ना चढ़ जाए, धुप वैसे भी वाहवा चढ़ गई आ, 8 बजे का टाइम आ, क्योंकि हुण गर्मी आउंदी जांदी ते 8 बजे काफ़ी सूरज निकल आउंदा।
ਸਪੀਡ ਆਈ ਐਮ ਸਪੀਡ ਕੰਮ ਕਰਨ ਦੀ ਸਪੀਡ ਚੈੱਕ ਕੀਤੀ। ਖੈਰ ਟਾਈਮ ਲੈਪ ਲਾਇਆ ਸੀ ਇਹ, ਮੈਨੂੰ ਪਿੱਛੇ ਜੀ ਇਸ ਕੈਮਰੇ ਦੇ ਫੀਚਰ ਦਾ ਪਤਾ ਚੱਲਿਆ। ਕਜ਼ਨ ਨੇ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਟਾਈਮ ਲੈਪ ਲੱਗ ਜਾਂਦਾ, ਜਿਹੜੀ ਵੀਡੀਓ ਤੁਸੀਂ ਵੈਸੇ ਤੇਜ਼ ਕਰਦੇ ਉਹਨੂੰ ਟਾਈਮ ਲੈਪ ਦੇ ਜ਼ਰੀਏ ਕਰੋਗੇ ਤਾਂ ਉਹ ਸਮੂਥ ਹੋਊਗੀ, ਲੇਕਿਨ ਇਹਦੇ ਵਿੱਚ ਸਾਊਂਡ ਨਹੀਂ ਰਿਕਾਰਡ ਹੁੰਦਾ। ਵੈਸੇ ਵੀ ਜਾਂ ਤਾਂ ਮਿਊਜ਼ਿਕ ਇਸਤੇਮਾਲ ਕੀਤਾ ਜਾਂਦਾ ਇੱਥੇ, ਲੇਕਿਨ ਆਪਾਂ ਮਿਊਜ਼ਿਕ ਤਾਂ ਇਸਤੇਮਾਲ ਨਹੀਂ ਕਰਨਾ। ਵੈਸੇ ਵੀ ਰਮਜ਼ਾਨ ਦਾ ਮਹੀਨਾ ਵੈਸੇ ਹੀ ਨਹੀਂ ਕਰਨਾ, ਲੇਕਿਨ ਵੈਸੇ ਵੀ ਮੈਂ ਥੋੜ੍ਹਾ ਬਹੁਤ ਘੱਟ ਹੀ ਕਰਦਾ, ਇੱਦਾਂ ਨਹੀਂ ਪਹਿਲੇ ਪਹਿਲੇ ਯੂਜ਼ ਕੀਤਾ ਸੀ, ਇੱਕ ਦੋ ਵੀਡੀਓ ਤਾਂ ਮੁੜ ਕੇ ਨਹੀਂ ਕੀਤਾ। ਅਤੇ ਸਫਾਈ ਆਪਣੀ ਹੋ ਗਈ ਆ, ਸਫਾਈ ਕਰਕੇ ਦੇਖੋ ਨਾ ਕਿੱਡੀ ਸੋਹਣੀ ਸੋਹਣੀ ਜਗ੍ਹਾ ਲੱਗਣ ਲੱਗ ਪਈ। ਅਤੇ ਆ ਬਾਹਰੋਂ ਸਫਾਈ ਰਹਿੰਦੀ ਆ ਕਰਨ ਵਾਲੀ, ਬਾਹਰੋਂ ਨਹੀਂ ਕਰਨੀ, ਉੱਧਰੋਂ ਵੀ ਕਰਾਉਣੀ ਆ ਸਾਰੀ, ਤਾਂ ਫਿਰ ਮਜ਼ਦੂਰ ਬੁਲਾ ਕੇ ਉਹਦੇ ਕੋਲ ਹੀ ਕਰਾਵਾਂਗੇ, ਕਿਉਂਕਿ ਮੇਰਾ ਤਾਂ ਰੋਜ਼ਾ ਹੁਣ ਫਿਰ ਖੱਪ ਜਾਣਾ ਮੈਂ, ਅਤੇ ਅਗਲੇ ਵੀ ਇਨਸ਼ਾਅੱਲਾ ਸਾਰੇ ਰੱਖਣੇ, ਇਸ ਲਈ ਮਜ਼ਦੂਰ ਨੂੰ ਬੁਲਾਵਾਂਗੇ। ਵੈਸੇ ਮੈਂ ਥੋੜ੍ਹਾ ਬਹੁਤ ਕੰਮ ਹੋਵੇ ਨਾ ਤਾਂ ਮੈਂ ਆਪ ਹੀ ਕਰ ਲੈਂਦਾ ਹੁੰਦਾ, ਲੇਕਿਨ ਜੇ ਜ਼ਿਆਦਾ ਕੰਮ ਹੋਵੇ ਤਾਂ ਮਜ਼ਦੂਰ ਨੂੰ ਬੁਲਾਉਣਾ ਹੁੰਦਾ। ਅਤੇ ਆਹ ਖਾਂਚਾ ਇਹਦੇ ਵਿੱਚ ਰੱਖਿਆ ਸੀਗਾ, ਮੂਦਾ ਮਾਰਿਆ ਸੀ ਜਦੋਂ ਬੱਚੇ ਛੋਟੇ ਸੀ ਨਾ, ਉਦੋਂ ਮੈਂ ਕਿਹਾ ਸੀ ਵੀ ਥੋੜ੍ਹਾ ਨੱਚ ਟੱਪ, ਕਿਉਂਕਿ ਛੋਟੇ ਛੋਟੇ ਬੱਚੇ ਜਦੋਂ ਹੁੰਦੇ ਨਾ ਬਹੁਤ ਨੱਚਦੇ ਟੱਪਦੇ, ਐਂ ਨੂੰ ਛਾਲ ਮਾਰ ਐਂ ਨੂੰ ਛਾਲ ਮਾਰ, ਉਹ ਵਿੱਚ ਰੱਖਿਆ ਸੀ, ਉਹ ਖੇਡਦੇ ਕੁੱਦਦੇ ਰਹਿੰਦੇ ਸੀ। ਹੁਣ ਖੇਡਦੇ ਖੂਲਦੇ ਕੋਈ ਨਹੀਂ ਏਡਾ, ਬਸ ਦੁੱਧ ਸ਼ੁੱਧ ਪੀਤਾ ਇਹਨਾਂ ਨੇ, ਆ ਖਾਣਾ ਪੀਣਾ ਅਤੇ ਬਸ ਸੌਂ ਜਾਣਾ। ਅਤੇ ਇਹਨਾਂ ਨੂੰ ਆ ਬਾਲਟੀ ਦੇ ਵਿੱਚ ਇੱਥੇ ਪਾਣੀ ਵੀ ਰੱਖ ਦੇਣਾ ਤਾਂ ਕਿ ਸ਼ਾਮ ਤੱਕ ਇਹਨਾਂ ਦੀ ਫਿਕਰ ਖਤਮ ਰਹੇ। ਬੱਕਰੀਆਂ ਨੂੰ ਵੀ ਪਾਣੀ ਛਾਣੀ ਪਾਈ ਜਾ ਰਿਹਾ, ਹੋਰ ਥੋੜ੍ਹੇ ਜਿਹੇ ਪੱਠੇ ਪਾ ਕੇ ਜਾ ਕੇ ਅਤੇ ਫਿਰ ਫ੍ਰੀ ਆਪਾਂ। ਤਕਰੀਬਨ ਕੋਈ 9 ਕੁ ਦਾ ਟਾਈਮ ਹੋਇਆ ਹੋਣਾ, 9 ਤੋਂ ਲੱਗ ਕੇ ਸ਼ਾਮ 4 ਵਜੇ ਤਾਈਂ ਆਪਾਂ ਫ੍ਰੀ ਹਾਂ ਹੁਣ। ਅਤੇ ਹੁਣ ਜਿਹੜਾ ਮੋਟਾ ਮੋਟਾ ਕੰਮ ਹੋਊਗਾ ਉਹ ਮਜ਼ਦੂਰ ਨੂੰ ਬੁਲਾਵਾਂਗੇ, ਉਹਦੇ ਕੋਲੋਂ ਕਰਾਵਾਂਗੇ, ਅਤੇ ਆਪਾਂ ਹੁਣ ਛੁੱਟੀ 'ਤੇ। ਅੱਜ ਤੁਸੀਂ ਥੋੜ੍ਹਾ ਸ਼ਾਇਦ ਨੋਟਿਸ ਕੀਤਾ ਹੋਵੇ ਵੀ ਅੱਜ ਥੋੜ੍ਹੀ ਐਨਰਜੀ ਲੈਵਲ ਜਿਹੜਾ ਨਾ, ਯਾਨੀ ਕਿ ਚੜਿਆ ਚੜਿਆ ਵਾ, ਉਹਦੀ ਵਜ੍ਹਾ ਇਹ ਵਾ ਕਿ ਅੱਜ ਮੈਂ ਵੀਡੀਓ ਦੇਖਣ ਦਿਆ ਸੁਬਹਾ ਸੁਬਹਾ ਸੈਰੀ ਤੋਂ ਬਾਅਦ, ਮੈਂ ਫਿਰ ਸੋਨਾ ਸੂਨਾ ਨਹੀਂ ਹੁੰਦਾ ਝੱਟ ਮੋਬਾਈਲ ਸ਼ਮੋਬਾਈਲ ਚਲਾ ਲਈਦਾ ਨਮਾਜ਼ ਪੜ੍ਹਨ ਤੋਂ ਬਾਅਦ। ਅਤੇ ਉੱਥੇ ਮੈਂ ਵੀਡੀਓ ਦੇਖੀ ਅੱਜ, ਵੱਡਾ ਸਾਰਾ ਕਰਕੇ ਲਿਖਿਆ ਸੀ ਯੂਟਿਊਬ ਕੀ ਕਮਾਈ ਆ ਗਈ 6 ਲੱਖ ਰੁਪਈਆ। ਅੱਛਾ ਉਹਨੇ ਨਾ ਫਿਰ ਕਿੱਦੀ ਮੇਰੇ ਵੱਲ ਦੇਖ ਕੇ ਹੱਸਦਾ, ਕੋਈ ਨਹੀਂ ਅਸੀਂ ਵੀ ਕਮਾ ਲਾਂਗੇ। ਅਤੇ ਅੱਛਾ ਉਹਨੇ ਲਾਇਆ ਸੀ ਫਿਰ ਵੀਡੀਓ ਬਣਾਈ, ਉਹਨੇ ਵਾਕਈ ਦਿਖਾਇਆ ਇੰਨੇ ਪੈਸੇ ਸੀਗੇ ਉਹ, ਲੇਕਿਨ ਉਹ ਪਤਾ ਨਹੀਂ 1 ਮਹੀਨੇ ਦੇ ਸੀ, 2 ਦੇ ਸੀ, 4 ਦੇ ਸੀ, ਲੇਕਿਨ ਉਹਦੇ ਵਿਊ ਵੀ ਕਾਫੀ ਜ਼ਿਆਦਾ ਆਉਂਦੇ ਸੀ। ਇਸ ਲਈ ਤਾਂ ਅਸੀਂ ਵੀ ਯੂਟਿਊਬ ਸਟਾਰਟ ਕੀਤਾ ਵੀ ਸਾਨੂੰ ਵੀ ਕੋਈ 4 ਪੈਸੇ ਆਉਣ ਲੱਗ ਪੈਣ, ਲੇਕਿਨ ਕੋਈ ਨਹੀਂ ਮਿਹਨਤ ਕਰਦੇ ਰਹਾਂਗੇ, ਇਨਸ਼ਾਅੱਲਾ ਕਦੀ ਨਾ ਕਦੀ ਤਾਂ ਆਉਣਗੇ ਨਾ। ਅਤੇ ਕੋਈ ਲਾਈਕ ਸ਼ਾਈਕ ਮਾਰ ਦਿਓ, ਸਬਸਕ੍ਰਾਈਬ ਲਾਜ਼ਮੀ ਕਰਕੇ ਰੱਖਿਆ ਕਰੋ। ਅਤੇ ਬੱਚਿਆਂ ਲਈ ਪਾਣੀ ਪਾਈ ਜਾ ਰਿਹਾ, ਪਿੱਧੀ ਵੀ ਖੈਰ ਨੇ, ਪਿੱਧੀ ਨੇ ਵੀ ਯੂਟਿਊਬ ਚੈਨਲ ਸਟਾਰਟ ਕੀਤਾ ਸੀ, ਲੇਕਿਨ ਇਹਨੇ ਬੰਦ ਬੁੰਦ ਹੀ ਕਰ ਦਿੱਤਾ। ਪਿੱਧੀ ਕਾਹਤੋਂ ਬੰਦ ਕਰ ਦਿੱਤਾ? ਵੈਸੇ ਹੀ ਇਹ ਸੁਸਤ ਬਹੁਤ ਆ ਬੰਦਾ। ਅਤੇ ਖੈਰ ਮੈਂ ਫਿਰ ਜੋਸ਼ ਦੇ ਵਿੱਚ ਮੈਂ ਕਿਹਾ ਅੱਜ ਵੀਡੀਓ ਬਣਾਉਣੀ ਆ, ਵੇਖੀ ਮਿਲੀਅਨ ਤਾਂ ਨਹੀਂ, ਖੈਰ ਕੋਈ 2-4 ਹਜ਼ਾਰ ਕੁ ਵਿਊ ਆ ਜਾਣ ਬੜੇ ਆਏ ਵੀ। ਕਿਉਂ ਪਿੱਧੀ? ਆਪਣੇ ਅਲਹਮਦੁਲਿਲਾ 532 ਸਬਸਕ੍ਰਾਈਬਰ ਹੋ ਗਏ ਆ, ਅਤੇ ਥੋੜ੍ਹੇ ਜਿਹੇ ਰਹਿ ਗਏ, ਕਹਿ ਲਓ ਕਿ 5.5 ਸਵਾ 500 ਹੀ, 400-470 ਸੀ। ਅਤੇ ਲਾਈਕ ਸ਼ੇਅਰ ਸ਼ੁਰੂ ਕਰ ਦਿਆ ਕਰੋ ਵੀਡੀਓ, ਤਾਂ ਕਿ ਕੋਈ ਸਬਸਕ੍ਰਾਈਬ ਮਿਲ ਜਾਵੇ ਆਪਾਂ ਨੂੰ, ਕਿਉਂਕਿ ਮੋਟੀਵੇਸ਼ਨ ਮਿਲਦੀ ਹੈ ਨਾ, ਜ਼ਾਹਰੀ ਗੱਲ ਆ, ਜਦੋਂ ਥੋੜ੍ਹੇ 1000 ਸਬਸਕ੍ਰਾਈਬਰ ਹੋਣਗੇ ਉਸ ਤੋਂ ਬਾਅਦ ਵਾਚ ਟਾਈਮ ਪੂਰਾ ਹੋਊਗਾ, ਫਿਰ ਚੈਨਲ ਮੋਨੀਟਾਈਜ਼ ਹੋਊ, ਫਿਰ ਪੈਸੇ ਆਉਣ ਲੱਗਣੇ ਆ। 2000 ਮੈਂ 18-19 ਤੋਂ ਸ਼ਾਇਦ ਵੀਡੀਓ ਬਣਾਉਣ ਲੱਗਾ, ਉਦੋਂ ਮੈਂ ਪੜ੍ਹਦਾ ਵੀ ਸੀ, ਖੈਰ ਉਹ ਫਿਰ ਵੀਡੀਓ ਥੋੜ੍ਹੀ ਲਾਉਂਦਾ ਸੀ, ਲੇਕਿਨ ਫਿਰ ਯਾਨੀ ਕਿ ਫੇਸ ਜਦੋਂ ਸਟਾਰਟ ਕੀਤਾ ਫਿਰ ਥੋੜ੍ਹੇ ਥੋੜ੍ਹੇ ਵਿਊ ਆਉਂਦੇ ਸੀ, ਯਾਨੀ ਕਿ 8-10-15-20, ਨਾਲ ਨਾਲ ਪਾਣੀ ਵੀ ਪਾ ਰਿਹਾ ਨਾ ਤਾਂ ਮੈਂ ਉੱਧਰ ਦੇਖਣ ਦਿਆਂ ਵੀ ਟੱਪ ਭਰ ਗਿਆ ਕਿ ਨਹੀਂ, ਵੀ ਥੋੜ੍ਹੇ ਥੋੜ੍ਹੇ ਵਿਊ ਆਉਂਦੇ ਸੀ, ਫਿਰ ਮੈਂ ਡੀਮੋਟੀਵੇਟ ਹੋ ਜਾਂਦਾ ਸੀ, ਫਿਰ ਮੋਟੀਵੇਟ, ਫਿਰ ਡੀਮੋਟੀਵੇਟ। ਹੁਣ ਅਲਹਮਦੁਲਿਲਾ ਕੋਈ 250-150-200-250-300-500-700 ਇੰਨੇ ਕੁ ਵਿਊ ਆ ਜਾਂਦੇ, ਸ਼ੁਕਰ ਅੱਲਾ ਦਾ ਤੁਹਾਡੀ। ਉਸ ਤੋਂ ਇਲਾਵਾ ਤੁਹਾਡੀ ਬੜੀ ਮਿਹਰਬਾਨੀ, ਤੁਸੀਂ ਦੇਖਦੇ ਆ, ਲਾਈਕ ਸ਼ੇਅਰ ਕਰਦੇ ਆ, ਕਮੈਂਟ ਵੀ ਕਰਦੇ। ਅਲਹਮਦੁਲਿਲਾ ਹਾਲੇ ਤਾਂ ਕਿਸੇ ਨੇ ਕੋਈ ਹੇਟ ਵਾਲਾ ਕਮੈਂਟ ਨਹੀਂ ਕੀਤਾ, ਸਾਰਿਆਂ ਨੇ ਲਵ ਪਿਆਰ ਹੀ ਦਿਖਾਇਆ, ਅਤੇ ਬੜੀ ਬੜੀ ਮਿਹਰਬਾਨੀ, ਤੁਹਾਡਾ ਦਿਲ ਕੀ ਅਥਾਹ ਗਹਿਰਾਈਓ ਸੇ ਸ਼ੁਕਰੀਆ। ਖੈਰ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਰਹਿ ਗਿਆ, ਇਹ ਪਾ ਕੇ ਘਰ ਜਾਵਾਂਗੇ, ਉਸ ਤੋਂ ਬਾਅਦ ਸ਼ਾਮ ਨੂੰ ਕੋਈ ਥੋੜ੍ਹੀ ਬਹੁਤ ਵੀਡੀਓ ਹੋਈ ਤਾਂ ਬਣਾਵਾਂਗੇ, ਅਦਰਵਾਈਜ਼ ਨਹੀਂ। ਅਤੇ ਆਹ ਛੋਟਾ ਭਾਈ ਵੀ ਆ ਗਿਆ ਕੋਨਾ ਕਰਾ ਕੇ, ਕੋਨਾ ਕਰਾਇਆ ਸੀ, ਖੈਰ ਇਹਦੇ ਵਾਲ ਆ ਗਏ, ਹੁਣ ਕੁੱਤਿਆਂ ਲਈ ਰੋਟੀ ਲੈ ਕੇ ਆਇਆ। ਅਗਲੇ ਦਿਨ ਦੀ ਸੁਬਹਾ ਹੋ ਗਈ, ਅਤੇ ਆ ਇਹਦੇ ਵਿੱਚ ਪਾਉਣਾ ਹੁੰਦਾ ਸ਼ਾਮ ਨੂੰ ਗੋਇਆ, ਗੈਸ ਵਾਲਾ ਪਲਾਂਟ ਆ, ਅਤੇ ਵਾਰ ਵਾਰ ਮੈਂ ਕਿਹਾ ਵੀਡੀਓ ਕੀ ਰਿਕਾਰਡ ਕਰਨੀ, ਪਾ ਕੇ ਗੱਲ ਕਰਾਂਗੇ ਤੁਹਾਡੇ ਨਾਲ ਹੈ। ਅਤੇ ਉਹ ਕੱਲ੍ਹ ਚੇਤਾ ਭੁੱਲ ਗਿਆ ਸੀਗਾ, ਕਿਉਂਕਿ ਕੱਲ੍ਹ ਪਾਣੀ ਲੱਗਦਾ ਸੀ, ਫਿਰ ਉਹ ਖਾਦ ਸ਼ਾਦ ਦਿੰਦਾ ਰਿਹਾ, ਅਤੇ ਉਹ ਜਿਹੜਾ ਨਾ ਮੇਰੇ ਜ਼ਿਹਨ 'ਚੋਂ ਨਿਕਲ ਗਿਆ, ਅਤੇ ਉਹ ਹੁਣ ਸੁਬਹਾ ਸੁਬਹਾ ਪਾ ਦਿੱਤਾ। ਮੈਂ ਕਿਹਾ ਵੀ ਚਲੋ ਹੁਣ ਹੀ ਪਾ ਦਿਆਂਗੇ, ਕਿਉਂਕਿ ਹੁਣ ਇਸ ਟਾਈਮ ਲੈ ਕੇ ਆਉਂਦਾ ਨਾ, ਚਾਚੂ ਦਾ ਨੌਕਰ ਰੱਖਿਆ ਹੋਇਆ ਉੱਧਰ, ਅਤੇ ਉਹਨਾਂ ਕੋਲ ਗਾਵਾਂ ਗੂਵਾਂ ਵਾ, ਸਾਡੇ ਕੋਲ 1 ਗਾਂ ਹੀ ਆ ਖੈਰ, ਅਤੇ ਉਹ ਲੈ ਆਉਂਦਾ ਹੁੰਦਾ ਸੁਬਹਾ ਸੁਬਹਾ ਨਾ ਇੱਥੇ ਗੋਹਾ ਪਾਉਣ ਲਈ, ਅਤੇ ਫਿਰ ਜਦੋਂ ਭਰਿਆ ਹੋਵੇ ਨਾ ਤਾਂ ਰੇੜੀ ਇੱਥੇ ਖੜੀ ਕਰਕੇ ਚੱਲ ਜਾਂਦਾ ਹੁੰਦਾ, ਅਤੇ ਮੈਂ ਕਿਹਾ ਇਸ ਤੋਂ ਪਹਿਲੇ ਗੋਹ ਆਵੇ ਇਹਨੂੰ ਖੋਰ ਦਈਏ ਟਾਈਮ ਨਾਲ ਹੀ।
ਮੈਨੂੰ ਚੱਟੀ ਜਾਂਦੀ ਬੱਕਰੀ ਬੱਚੇ ਨੂੰ ਚੱਟ ਤੂੰ ਆਪਦੇ ਨੂੰ ਜੀ ਅੱਜ ਦਾ ਤਾਜ਼ਾ ਗੋਹਾ ਆ ਗਿਆ ਵਿੱਚ ਇੱਦਾਂ ਖਿਲਾਰ ਕੇ ਨਾ ਵਿੱਚ ਪਾਣੀ ਪਾ ਦੇਈਦਾ ਫਿਰ ਯਾਨੀ ਕਿ ਨਾ ਗੋਹਾ ਇੱਦਾਂ ਵੀ ਡੁੱਬ ਜਾਵੇ ਵਿੱਚ ਫਿਰ ਸ਼ਾਮ ਤਾਈਂ ਉਹ ਗਲ ਜਾਂਦਾ ਅਤੇ ਉਸ ਤੋਂ ਬਾਅਦ ਫਿਰ ਸ਼ਾਮ ਨੂੰ ਇਹਨੂੰ ਮਿਕਸ ਕਰਕੇ ਯਾਨੀ ਕਿ ਸੌਖਾ ਮਿਕਸ ਹੋ ਜਾਂਦਾ ਤਾਂ ਸੁਬਹਾ ਪਾਈਦਾ ਨਹੀਂ ਅਤੇ ਉਸੇ ਵੇਲੇ ਵੀ ਪਾ ਲਓ ਤਾਂ ਕੋਈ ਐਡਾ ਮਸਲਾ ਨਹੀਂ ਗਾ ਅਤੇ ਗੈਸ ਹੁਣ ਦੇਖ ਲਓ ਫੁੱਲ ਆ ਆਹ ਡਰਾਮਾ ਇਹ ਆਹ ਸਾਈਡ 'ਤੇ ਇਹ ਉਂਗਲ ਮੇਰੀ ਜੇ ਆ ਜਾਵੇ ਤਾਂ ਆਹ ਜਿਹੜਾ ਨਹੀਂ ਆਹ ਆਹ ਟੀਅਰ ਆਹ ਜਿਹੜਾ ਇੱਦਾਂ ਨਹੀਂ ਇੱਦਾਂ ਨਹੀਂ ਦਿਸਣਾ ਇਹ ਆਹ ਜਿਹੜਾ ਆਹ ਵਾਲਾ ਟੀਅਰ ਆ ਹਾਂ ਅਤੇ ਇਸ ਤੋਂ ਇੰਨਾ ਕੁ ਉੱਤੇ ਹੀ ਆ ਅਤੇ ਇਹ ਬਾਉਂਡਰੀ ਆ ਹੁਣ ਇਸ ਟਾਈਮ ਨਾ ਯਾਨੀ ਕਿ ਫੁੱਲ ਲੱਗ ਗਿਆ ਅਤੇ ਅੱਜ ਗਾਂ ਵੀ ਪਤਾ ਨਹੀਂ ਕੀ ਹੋਇਆ ਇਹਨੂੰ ਬਿਮਾਰ ਹੋ ਗਈ ਆਹ ਜ਼ੂਮ ਹੋ ਗਿਆ ਹਾਂ ਜ਼ੂਮ ਹੋ ਗਿਆ ਸੀ ਗਾਂ ਵੀ ਬਿਮਾਰ ਹੋ ਗਈ ਅਤੇ ਆਹ ਦੇਖੋ ਨਾ ਇਹਨੇ ਖਾਧਾ ਹੀ ਨਹੀਂ ਵੰਡਾ ਵੁੰਡਾ ਵੀ ਨਹੀਂ ਖਾਧਾ ਤਾਂ ਇਸ ਲਈ ਫਿਰ ਮੈਂ ਅੱਜ ਚੋਈ ਵੀ ਨਹੀਂ ਡਾਕਟਰ ਨੂੰ ਬੁਲਾਇਆ ਉਹ ਆ ਕੇ ਚੈੱਕ ਕਰੂਗਾ ਇਹਨੂੰ ਕੀ ਵਜ੍ਹਾ ਫਿਰ ਇਹਨੂੰ ਕੋਈ ਦਵਾਈ ਸ਼ਵਾਈ ਦਊਗਾ ਤੇਰੀ ਆਵਾਜ਼ ਔਖੀ ਗੱਲ ਹੀ ਆ ਇੱਥੇ ਤਾਂ ਪਹੁੰਚਿਆ ਹੈ ਹਾਂ ਪਤਾ ਨਹੀਂ ਇਹਦੀ ਆਵਾਜ਼ ਇੱਥੇ ਤਾਂ ਰਿਕਾਰਡ ਹੋਈ ਹੋਊਗੀ ਤਾਂ ਕੋਈ ਨਹੀਂ ਖੈਰ ਅੱਜ ਦਾ ਵੀ ਵਲੌਗ ਇੱਥੇ ਕਰਦੇ ਹਾਂ ਆਪਾਂ ਐਂਡ ਅਤੇ ਹੁਣ ਅਗਲੇ ਵੀ ਵਲੌਗ 'ਚ ਇਨਸ਼ਾਅੱਲਾ ਮਿਲਾਂਗੇ ਅੱਲਾਹ ਹਾਫਿਜ਼।